अऊज़ु बिल्लाहि मिनश शैतानिर रजीम, बिस्मिल्लाहिर रहमानिर रहीम। अस्सलामु अलैकुम व रहमतुल्लाहि व बरकातुहू। उम्मीद करता हूँ कि मेरे बहन भाई साहब ठीक होंगे। अलहमदुल्ला बहन भी हो, अलहमदुल्ला असी ठीक हाँ। साढ़े दुआ ने साढ़ी दुआवा सा देखने वाले बहन भाइयों अल्लाह पाक तंदुरुस्ती देवे, सेहत देवे, अपने हिफ्ज़ में रखे। आमीन। साढ़े दुआवा जो साढ़े दोस्त बुजुर्ग बहन भाई बीमार ने, अल्लाह पाक उन्हें सेहत देवे, तंदुरुस्ती देवे। आमीन। और सर ये भी दुआवा कि अल्लाह पाक इतना बहनों को बनी औलाद नहीं, अल्लाह पाक उन्होंने नेक साले औलाद नवाजे। आमीन। इसे नेक दुआ ना करते अपनी वीडियो का आगाज़। मैं हूँ तड़ा भाई मोहम्मद अरसलान, तुझे देख रहे हो मेरा चैनल मोहम्मद दानिश ब्लॉग। अलहमदुल्ला अज हिम्मत करके अभी काफ़ी दिनों बाद काम दोबारा स्टार्ट कर लगा वहाँ, तो इंशाल्लाह अल्लाह पाक मदद करेगा मेरी, क्योंकि पानी काफ़ी सा जमा हो गया सीगा प्लाट विच, तो वो अज पानी कढ़ांगे विचों, पानी कढ़ के फिर जो भी अपना मुकम्मल ब्लॉग का स्टेटस अपना इंशाल्लाह जरूर शेयर करांगे ब्लॉग में। प्रवाज करिए बहन भाई, नाले सपोर्ट ही करियो, तो नंबर मैं अपना स्क्रीन के उपर दवागा जी, ठीक है। जरूर इंशाल्लाह मेरे घर वास्ते मैंने जिन्हें सपोर्ट कर सकते मेरे बहन भी जरूर कर, तो इंशाल्लाह इधर लोग थाने शेयर कर दूँ फिर वीडियो ना रही। सूरज देखो कितने आ गया वा, सुबह सुबह गर्मी का जोर होता वा, असं ठंडे ठंडे आने लगे सी ताकि साढ़ा जो काम खत्म हो जाए, ठंडे ठंडे करा ना ठंडे ठंडे आने लगे हैं। जे असी यही काम थोड़ा होर लेट कर दें फिर करना बड़ा औखा सी, इस करके फिर ठंडे ठंडे आने किया। यह भी ऐसा टवट लगी हुई है, पानी इधर जमा करता वो प्लाट भी लोग खाली हो गया, अगे भी अगले प्लाट भी इस तरह पानी भरे खड़े है थोड़ा थोड़ा ना। इस खास पानी में कढ़िया था वा, पता नहीं आ रहा ही नहीं आ रहा, लादा आ रहा, ठीक आ रहा, पानी तो आ रहा वा। जा रहा पानी अभी पानी जा रहा है, साइड निकले के इस साइड तो निकल के जा रहा ताकि कुछ पानी निकलेगा। फिर भी वो कम तो पहुँच चुके हैं, अजय पानी निकालना वा प्लाट चो, तो अबू सन छुड़न वास्ते आया सी मैनू नानू, और दानिश नाल वैसे आया वा। हाँ जी तुसी की लेना है दानिश? झूठे खाना है दवा दवा मोटरसाइकिल ते चढ़ के बैठ गया, तो इंशाल्लाह पानी निकालते हैं ताकि काम प्लाड़ा स्टार्ट करिए, बाकी मेरा मालिक खैर करेगा इंशाल्लाह।
ਅੱਛਾ ਜੀ, ਪਾਣੀ ਪਲਾ ਚ ਬਹੁਤ ਸਾਰਾ ਸੀਗਾ ਅਤੇ ਭਾਈ ਨੂੰ ਆਖਿਆ ਵਾ ਕਿ ਹੈ ਇੱਧਰੋਂ ਬੰਨਾ ਵੱਢ ਲੈਂਦੇ ਹਾਂ ਅਤੇ ਪਾਣੀ ਫਿਰ ਸੌਖਾ ਚੱਲ ਜੂਗਾ, ਅਤੇ ਭਾਈ ਯਾਰ ਸਲਾਹ ਨਾਲ ਵੱਢਣ ਦੇ ਬੰਨਾ, ਅਤੇ ਫਿਰ ਦਿਖਾਉਂਦੇ ਭਰਾਵਾਂ ਨੂੰ ਪਾਣੀ ਜਾਂਦਾ ਵਾ ਕਿ ਨਹੀਂ। ਪਾਣੀ ਚੱਲ ਜੂਗਾ, ਚਲੋ ਸਾਡਾ ਵੀ ਫਾਇਦਾ ਹੋਊਗਾ, ਪਲਾਟ 'ਚ ਪਾਣੀ ਛੇਤੀ ਨਿਕਲ ਜਾਊਗਾ। ਉਹ ਸਾਹਮਣੇ ਪਲਾਟ ਆ, ਇੱਟਾਂ ਰੇਤਾ ਸਭ ਕੁਛ ਆਇਆ ਪਿਆ, ਪਾਣੀ ਖਲੋਤਾ ਬਸ। ਗੈਰਾਂ ਵਿੱਚ ਕਮੈਂਟ ਕਰ ਰਹੀਆਂ ਸੀ ਬਾਈ ਕਿ ਅਸਲਾਮ ਬਾਈ ਮੋਟਰ ਲਿਆ ਕੇ ਇਹਦਾ ਪਾਣੀ ਨਿਕਲਵਾ ਲਓ, ਕਹਿੰਦੀ ਉਹ ਅੱਗੇ ਰਮਸਾ ਨੇ ਮੋਟਰ ਲਾ ਕੇ ਪਾਣੀ ਕੱਢਣ ਦੀ ਕੋਸ਼ਿਸ਼ ਕੀਤੀ ਲੇਕਿਨ ਉਹਨਾਂ ਨੇ ਮੋਟਰ ਸਾੜ ਲਈ ਕਿਉਂਕਿ ਪਾਣੀ ਵਿੱਚ ਨਾ ਗੱਬ ਜਿਹੀ ਹੈ, ਮਿੱਟੀ ਜਿਹੀ ਹੈ ਅਤੇ ਮੋਟਰ ਸੜ ਜਾਂਦੀ ਹੈ। ਇਸੇ ਕਰਕੇ ਫਿਰ ਆਪਣਾ ਇਹ ਇੰਤਜ਼ਾਮ ਕਰਨ ਲੱਗੇ ਹਾਂ। ਪਾਣੀ ਉਸ ਨਿਕਲ ਜਾਏਗਾ, ਅਗਰ ਪਾਣੀ ਤੋਂ ਸਟਾਰਟ ਹੋ ਗਿਆ ਠੀਕ ਹੈ, ਜਾ ਰਿਹਾ ਪਾਣੀ ਜਾ ਰਿਹਾ, ਕੁਝ ਬਹਿ ਕੇ ਆਪਾਂ ਖਾਲਾ ਕੱਢਦੇ ਠੀਕ ਹੈ, ਆਪੇ ਆਉਣ ਜਾਣਾ ਸਟਾਰਟ ਹੋ ਜਾਣਾ ਚਲਾਇਆ।
ਪਾਣੀ ਨਾ ਬੰਨੇ ਤੋਂ ਅੱਗੇ ਸਿੱਟੀ, ਬੰਨੇ ਕੋਈ ਬਣਾ ਬਣਾ ਖੁੱਲੇਗਾ, ਠੀਕ ਹੈ। ਅੱਬੂ ਨੇ ਆਖਿਆ ਸੀ ਨਾਲ ਵਾਲੇ ਪਲਾਟ 'ਚੋਂ ਮਿੱਟੀ ਲੈਣੀ, ਆਪਣੇ 'ਚ ਨਹੀਂ ਚੱਕਣੀ ਹੈਗੇ। ਅੱਛਾ ਜੀ, ਪਾਣੀ ਮਾਸ਼ਾਅੱਲਾ ਅਲਹਮਦੁਲਿਲਾ ਰੱਬੁਲ ਆਲਮੀਨ, ਅੱਲਾਹ ਦੇ ਹੁਕਮ ਦੇ ਨਾਲ, ਅੱਲਾਹ ਦੀ ਮਦਦ ਨਾਲ ਅਸੀਂ ਪਾਣੀ ਪਲਾਟ ਦਾ ਦਿੱਤਾ ਨਿਕਾਲ, ਮੈਂ ਔਰ ਹਨਾਨ ਭਾਈ ਦੋਨਾਂ ਨੇ, ਠੀਕ ਹੈ। ਇਹਨਾਂ ਪਲਾਟ ਖੁਸ਼ਕ ਹੋ ਗਿਆ ਵਾ, ਠੀਕ ਹੈ। ਬਾਕੀ ਅੱਲਾਹ ਪਾਕ ਦੀ ਰਜ਼ਾ ਵਾ, ਅਤੇ ਇਨਸ਼ਾ ਅੱਲਾਹ ਦੇਖੋ ਨਾਲ ਭਾਈ ਲੱਗਾ, ਨਾਲ ਭਾਈ ਕਰਨਾ ਹਟਾ ਲਿਆ ਵਾ, ਠੀਕ ਹੈ। ਕਾਫੀ ਤਗੜਾ ਸਾਰਾ ਬੰਨ ਲਗਾਇਆ ਵਾ, ਇਹਦਾ ਬੰਨ ਕਾਫੀ ਤਗੜਾ ਸਾਰਾ ਲਗਾਇਆ ਵਾ, ਫਿਰ ਜਾ ਕੇ ਆਪਾਂ ਨੂੰ ਇਸ ਸਾਈਡ ਜਮ੍ਹਾਂ ਕਰਨਾ, ਦੇਖੋ ਇਸ ਸਾਈਡ ਕੰਮ ਹੀ ਕੰਮ ਕੰਮ ਹੀ ਕੰਮ, ਇੱਕ ਫੁੱਟ ਪਾਣੀ ਜਾਂਦੇ ਜਮ੍ਹਾਂ ਹੋ ਗਿਆ ਵਾ, ਇੱਕ ਫੁੱਟ ਹੈਗਾ ਵਾ, ਇੱਕ ਫੁੱਟ ਪਾਣੀ ਨਾ ਜਮ੍ਹਾਂ ਇਸ ਸਾਈਡ ਹੋ ਗਿਆ, ਠੀਕ ਹੈ। ਬਾਕੀ ਸ਼ੁਕਰ ਅਲਹਮਦੁਲਿਲਾ, ਨਾਲ ਓਕੇ ਹੋ ਗਏ ਵੀਰੇ, ਪਲਾਟ ਦੇਖੋ ਪਲਾਟ ਖਾਲੀ ਹੋ ਗਿਆ ਵਾ, ਅਗਰ ਉਹ ਵੱਡੇ ਟੈਂਕੀ ਵਾਲੇ ਮੰਗਵਾਉਂਦੇ ਪਾਣੀ ਨਿਕਲਵਾਉਣ ਵਾਸਤੇ, ਉਹਨੇ ਵੀ ਕਾਫੀ ਸਾਰੇ ਪੈਸੇ ਲੈ ਜਾਣੇ ਸੀ, ਚਲੋ ਇਹੀ ਸਾਡੇ ਦੋਨੋਂ ਬਾਈਆਂ ਦੇ, ਜ਼ਿਆਦਾ ਦੋ ਘੰਟੇ ਲੱਗ ਗਏ ਹੋਣਗੇ, ਡੇਢ ਘੰਟੇ ਲੱਗ ਗਿਆ ਹੋਊਗਾ। ਦੇਖੋ ਪਲਾਟ ਸਾਰਾ ਖਾਲੀ ਕਰਤਾ, ਦੇਖੋ ਇੱਕ ਬੰਨ ਅਸੀਂ ਇੱਧਰ ਲਾਤਾ, ਇੱਕ ਬੰਨ ਇੱਧਰ ਲਾ ਕੇ, ਇੱਕ ਬੰਨ ਉੱਧਰ ਲਗਾ ਕੇ, ਅਤੇ ਪਾਣੀ ਦੋਵਾਂ ਸਾਈਡ 'ਤੇ ਇੱਕ ਸਾਈਡ ਜਮ੍ਹਾਂ ਕਰਤਾ ਵਾ, ਅਤੇ ਬਾਕੀ ਇਨਸ਼ਾਅੱਲਾ ਬਾਕੀ ਜਿਵੇਂ ਮਾਲਕ ਦੀ ਰਜ਼ਾ ਵਾ, ਅੱਜ ਜੁੰਮੇ ਦਾ ਦਿਨ ਨਾ, ਜੁੰਮੇ ਦਾ ਅੱਜ ਦਿਨ ਨਾ ਜਾ ਕੇ ਫਿਰ ਜੁੰਮੇ ਦੀ ਤਿਆਰੀ ਕਰਾਂਗੇ ਇਨਸ਼ਾਅੱਲਾ, ਅਤੇ ਹਾਲੇ ਆਪਣੇ ਮਾਲਕ ਦੀ ਜ਼ਾਤ ਅੱਗੇ ਦੁਆ ਵੀ ਕਰਾਂਗੇ ਇਨਸ਼ਾਅੱਲਾ, ਨਮਾਜ਼ ਪੜ੍ਹ ਕੇ ਕੱਲਾ ਪਾਕ ਸਾਡੇ ਵਾਸਤੇ ਸਾਡੇ ਹੱਥ ਅੰਦਰ ਬਿਹਤਰ ਕਰੇ, ਕਿਉਂਕਿ ਇਹ ਵੀ ਇਹਦੇ ਵਿੱਚ ਜਿਹੜਾ ਪਾਕ ਦੀ ਬਿਹਤਰੀ ਹੈ, ਜਿਹੜਾ ਕਿ ਕੰਮ ਇਸ ਤਰ੍ਹਾਂ ਬ੍ਰੇਕ ਹੋਇਆ ਆ ਵਾ, ਬਾਰਿਸ਼ ਆ ਰਹੀਆਂ ਵਾ, ਠੀਕ ਹੈ, ਕਿਉਂਕਿ ਹਰ ਕੰਮ ਦੇ ਵਿੱਚ ਅੱਲਾਹ ਪਾਕ ਦੀ ਰਜ਼ਾ ਦੀ ਇੱਕੋ ਨਾ ਇੱਕ ਬਿਹਤਰੀ ਹੁੰਦੀ ਹੈ, ਅਤੇ ਸਾਨੂੰ ਉਹਦੀ ਰਜ਼ਾ ਵਿੱਚ ਹੀ ਰਾਜ਼ੀ ਰਹਿਣਾ ਚਾਹੀਦਾ ਵਾ, ਬਾਕੀ ਕੁਛ ਕਹਿ ਨਹੀਂ ਸਕਦੇ ਹੈਗੇ, ਕਿਉਂਕਿ ਇਨਸਾਨ ਉਹੀ ਸੋਚਦਾ ਵਾ ਕਿ ਜਿਹੜਾ ਉਹ ਖੁਦ ਆਪਣੇ ਵਾਸਤੇ ਬਿਹਤਰ ਸਮਝਦਾ ਵਾ, ਲੇਕਿਨ ਨਹੀਂ, ਬਿਹਤਰ ਸਾਡੇ ਵਾਸਤੇ ਉਹੀ ਹੈ ਜੋ ਮਾਲਕ ਨੇ ਕਰਨਾ ਵਾ, ਅੱਲਾਹ ਨੇ ਕਰਨਾ ਵਾ, ਠੀਕ ਹੈ, ਉਹ ਸਾਡੇ ਵਾਸਤੇ ਬਿਹਤਰ, ਠੀਕ, ਇਸ ਵਾਸਤੇ ਅੱਲਾਹ ਜ਼ਿਆਦਾ ਭਰੋਸਾ ਵਾ, ਅੱਲਾਹ ਪਾਕ ਜ਼ਰੂਰ ਜੋ ਅੱਲਾਹ ਨੇ ਕਰਨਾ ਵਾ ਉਹ ਕੋਈ ਨਹੀਂ ਕਰ ਸਕਦਾ, ਠੀਕ ਹੈ। ਅਤੇ ਆਹ ਬੈਕ ਸਾਈਡ ਨਹੀਂ ਤਾਂ ਸੁੱਕੀ ਪਈ ਹੈ ਇਸ ਸਾਈਡ ਤੋਂ,
ਨਹੀਂ ਵੀ ਖੁਸ਼ਕ ਹੈ ਵੀ ਖੁਸ਼ਕ ਹੋਈ ਥੋੜ੍ਹਾ ਜਿਹਾ ਕੋਈ ਇੰਨਾ ਹੀ ਕੱਢ ਲਾਂਗੇ ਵਿੱਚੋਂ ਖੁਸ਼ਕ ਹੋਈ ਹੈ ਪਾਣੀ ਪਲਾਟ ਸਾਰਾ ਹੋਇਆ ਗਿਆ ਖਾਲੀ ਠੀਕ ਹੈ ਕਿਉਂਕਿ ਜੋ ਸਿਆਂਜ ਸੀ ਉਦੋਂ ਕਿੰਨਾ ਪਾਣੀ ਵਿੱਚ ਖੜ੍ਹਾ ਦੇ ਠੀਕ ਹੈ ਅਸੀਂ ਦੋਨਾਂ ਭਾਈਆਂ ਨੇ ਹਿੰਮਤ ਕੀਤੀ ਅੱਲਾ ਨੇ ਹਿੰਮਤ ਦਿੱਤੀ ਅਸੀਂ ਪਾਣੀ ਦਾ ਨਿਕਾਲਤਾ ਉਧਰ ਪੰਜ ਜਮ੍ਹਾਂ ਕਰਤਾ ਵਾ ਉਹ ਸਾਈਡ ਪੰਜ ਜਮ੍ਹਾਂ ਕਰਤਾ ਪਲਾਟ ਹੋ ਗਿਆ ਖਾਲੀ ਜਗ ਜਮ੍ਹਾਂ ਪੜਾਂਗੇ ਜਿਵੇਂ ਤਿਆਰੀ ਕਰਕੇ ਉਸ ਬਾਅਦ ਵਾਪਸ ਨੇ ਫਿਰ ਇਹਦੇ ਲੈਣੇ ਨਿਸ਼ਾਨ ਠੀਕ ਹੈ ਇਹਦੇ ਨਿਸ਼ਾਨ ਲੈ ਕੇ ਫਿਰ ਇਹਦੀ ਹੋਰ ਬਾਕੀ ਅਗਲਾ ਪਲਾਟ ਦਾ ਕੰਮ ਹੋਵੇ ਇੰਟਰਸਟ ਕਰਾਂਗੇ ਇਨਸ਼ਾ ਅੱਲਾ ਸਭ ਤੋਂ ਪਹਿਲੇ ਜੁਮੇ ਦੀ ਨਮਾਜ਼ ਆ ਸਭ ਤੋਂ ਪਹਿਲੇ ਜੁਮੇ ਦੀ ਨਮਾਜ਼ ਅਦਾ ਕਰਾਂਗੇ ਠੀਕ ਹੈ ਦੇਖੋ ਇਸ ਸਾਈਡ 'ਤੇ ਵੀ ਪਾਣੀ ਖੜ੍ਹਾ ਹੈ ਹਲੇ ਵੀ ਇਸ ਸਾਈਡ 'ਚ ਪਾਣੀ ਖੜ੍ਹਾ ਵਾ ਬੈਠ ਦਿੱਤੇ ਨਾ ਸਾਈਡ 'ਤੇ ਨਾ ਠੰਡੀ ਠੰਡੀ ਹਵਾ ਚੱਲ ਰਹੀ ਹੁਣ ਹਨਾਨ ਹੈ ਓ ਹਨਾਨ ਠੰਡੀ ਠੰਡੀ ਹਵਾ ਚੱਲ ਰਹੀ ਨਾ ਨਹੀਂ ਚੱਲ ਰਹੀ ਇੱਥੇ ਮੈਨੂੰ ਛਾਂ ਦਿਖਣ ਲੱਗ ਰਹੀ ਹੈ ਛਾਂ ਦਿਖਣਾ ਮੈਨੂੰ ਲੱਗ ਰਹੀ ਹੈ ਪਾਣੀ ਦਾ ਐਂਡ ਹੋ ਗਿਆ ਸੀ ਮੈਂ ਨਾਨ ਨੂੰ ਨਾਨ ਬਾਈ ਨੂੰ ਆਖਿਆ ਮੈਂ ਤੂੰ ਕੱਢ ਹੁਣ ਜਿਹੜਾ ਥੋੜ੍ਹਾ ਰਹਿ ਗਿਆ ਇੱਥੇ ਇੱਥੇ ਇਹ ਜਗ੍ਹਾ 'ਤੇ ਆ ਥੋੜ੍ਹਾ ਜਿਹਾ ਖੜ੍ਹਾ ਹੋਰ ਮਾਰ ਲਾ ਮੈਂ ਹੀ ਕਹਿ ਰਿਹਾ ਥੋੜ੍ਹਾ ਨਹੀਂ ਹਿਲਾ ਥੋੜ੍ਹਾ ਹੋਰ ਮਾਰ ਦਿੱਤਾ ਕਿ ਪਾਣੀ ਸਾਰਾ ਇੱਥੇ ਜਮ੍ਹਾਂ ਹੋ ਜਾਵੇ ਕੀ ਖਿਆਲ ਚਲ ਠੀਕ ਹੋ ਗਿਆ ਇਹ ਇਸ ਸਾਈਡ 'ਚ ਨਾ ਪਾਣੀ ਜਿਹੜਾ ਉਸ ਸਾਈਡ ਸਾਈਡ 'ਤੇ ਖੜ੍ਹਾ ਵਾ ਇਸ ਸਾਈਡ ਨੂੰ ਆ ਰਿਹਾ ਵਾ ਕਿਉਂਕਿ ਦੀਵਾਰ ਜਿਹੜੀ ਉਸਦੇ ਪੱਧਰੀ ਜਗ੍ਹਾ ਕੀਤੀ ਸੀ ਨਾ ਉਹਦੀ ਢਾਲ ਇਸ ਸਾਈਡ ਨੂੰ ਠੀਕ ਹੈ ਅਤੇ ਪਾਣੀ ਸਾਰਾ ਜਮ੍ਹਾਂ ਹੋ ਕੇ ਨਾ ਇਸ ਨੂੰ ਆਉਂਦੇ ਆ ਨਾਨ ਬਾਈ ਨੇ ਟੋਇਆ ਲਗਾਇਆ ਹੋਇਆ ਕੋਲ ਇੱਥੇ ਕਿਉਂਕਿ ਪਾਣੀ ਦਾ ਐਂਡ ਹੋ ਗਿਆ ਵਾ ਟੋਏ ਵਿੱਚ ਕੱਢੀ ਆ ਰਿਹਾ